कभी भी ये मत सोचो कि ये नहीं हो सकता. ऑलवेज थिंक दैट यू कैन, यू हैव टू, यू डू नॉट हैव एनी अदर ऑप्शंस. आपके पास ऑप्शंस है ही नहीं, करना ही है, और कोई ऑप्शन ही नहीं है. सबब तलाश करो, सबब तलाश करो अपने हार जाने का, किसी की जीत पे रोने से कुछ नहीं होगा. हैलो माय व्यूअर्स, मैं आज थोड़ा होस्ट गुरिंदर सिंह, ते अज आपां गल करन जा रहे हैं एक बहुत ही इंपॉर्टेंट टॉपिक ते. अज दी डेट दे विच लगभग सारे ही स्टूडेंट्स कैनेडा मूव ऑन होना चाहते हैं, कैनेडा, ऑस्ट्रेलिया या अदर कंट्रीज दे विच. बट जिहड़ी बेसिक हर्डल थोड़े राह दे विच आउंदी आ, दैट इज़ आयल्स. तो बेसिक चीज़ ये है भी स्टूडेंट्स नू पता ही नहीं भी अटैम्प्ट करना किवें है, किद्दां प्रिपरेशन की जाए. बहुत सारे स्टूडेंट्स इदा सोचते हैं भी सर वो फलाना बंदा सीगा जी साढ़े तो बहुत नलायक आ, कॉलेज टाइम के स्कूल्स के बिल्कुल ही नहीं आता कुछ, तो वह भी सत्त बैन लै गया, साढ़े नहीं आ रहे, कारण की है. सो गाइज, इस वीडियो दे विच प्लान डिस्कस करांगे, बेसिक प्लान जिदे नाल तुसीं 8 बैंड तक स्कोर कर सकते हो. तो मैं थोनू दसूंगा भी तुसीं किवें प्रिपरेशन करो, किद्दां स्टडी करो जिदे नाल तुसीं वध तो वध बैंड स्कोर कर सको. इनू आपां दो हिस्सों दे विच डिवाइड कीता वीडियो नू. सब तो पहली जिहड़ी आपां पार्ट है वह उन्हां दे लई डिस्कस करांगे जिहड़े ऑनलाइन क्लासेस या घर बैठ के प्रिपरेशन करदे पए आ, ते लास्ट ते उन्हां स्टूडेंट्स लई जिहड़े ऑफलाइन क्लासेस लैंदे इंस्टीट्यूट्स दे विच. क्योंकि बेसिक चीज़ की आ भी बहुत सारे स्टूडेंट्स मेहनत बहुत करते हैं, इदा नहीं है भी स्टूडेंट्स पढ़ते नहीं, पढ़ते हैं, बहुत पढ़ते हैं, पर प्रॉब्लम भी यही है भी तुसी बहुत ज़्यादा पढ़ते हो. क्योंकि आयल्स नू समझन दी गल है, ये एक कोर्स नहीं है, बेसिकली ये एक दिन ते डिपेंड करता है. सो गाइज, जिहड़ा तुहाडा माइंड है वह हमेशा ही स्टेबल रहना चाहिए, ठीक है. जे बहुत सारे स्टूडेंट्स इदा दे ने 5-5, 7-7 रीडिंग्स करी जाते हैं, ठीक है, बट जो एग्जाम टाइम आता है, एग्जाम टाइम के उन्होंने फिर उ 5.5, 5.5, 6 बैंड, ठीक है. इस तो ज़्यादा तुम इंप्रूव नहीं कर रहे. क्यों नहीं कर रहे? क्योंकि तुम बहुत ज़्यादा लोड़ तो ज़्यादा मेहनत करते पे हो, इन्नी लोड़ है नहीं. सो गाइज, आप स्टार्ट करते हैं बेसिक प्लान भी तुम कि प्रैपरेशन करो. सो गाइज, जिहड़े घर बैठ के क्लासेस लै रहे हैं उन्होंने लिए मैं कहना तुहानू भी तुसी वध तो वध दो रीडिंग्स करो, बस दो रीडिंग्स, दो लिसनिंग्स एंड वन राइटिंग, दोनों टास्क 1 और 2. हुणे करना किवें है, बहुत सारे स्टूडेंट्स की करते हैं, एक लिसनिंग कर ली तुर फिर ले, फिर रीडिंग कर ली, फिर एक पैसेज कर लिया, इधर उधर देख लिया, फिर पैसेज आप फिर राइटिंग कर ली, ठीक है. इदा नहीं, बेसिक चीज़ की है, बेसिक यह आ भी आपू सिटिंग होनी चाहिए है. स्टूडेंट्स की सिटिंग नहीं होंगी, क्योंकि जे तुम एग्जाम जो बैठोगे उ 3 घंटे लगातार बैठना, 3 घंटे तो मैं घट तो घट कहे आ, क्योंकि उत्थे जो जाने थोड़ा एग्जाम स्टार्ट हो जाता, फॉर एग्जाम्पल 11 o'clock, 2-3 घंटे थोड़ू फालतू बिठाई रखते हैं. क्योंकि बहुत सारे स्टूडेंट्स में यह गल नहीं पता होंगी, उन्होंने उत्थे जाके थोड़ा सिर दुखन लग जाना ये की हो रहा, सानू 11 बजे का बुलाया, 1 बजे तक पेपर ही नहीं स्टार्ट होया, कई बार 1:30 बज जाता, 1/2 hour वो एक्सट्रा लै लेंगे ने भी प्रिपरेशन नहीं हो रही, या स्टूडेंट्स समिट्री के आ नहीं रहे, ठीक है. सो यह बहुत ज़्यादा इंपॉर्टेंट है भी थोड़ा माइंड स्टेबल होना चाहिए, क्योंकि सारी गेम डिपेंड करती है थोड़े माइंड पर. प्रैपरेशन तुसी करो, बट इदा करो भी इको वारी दे विच बैठो, मॉर्निंग 9 o'clock स्टार्ट कर लो, या जिन्ने बजे भी तुसी पढ़ना चाहते हो उस टाइम स्टार्ट करो, पर डिवाइडेड टाइम ना दो. इको वारी दे विच जदों बैठ के उदों लिसनिंग करो, रीडिंग करो, 1 hour 45 minutes की लिसनिंग होगी, 1 hour की थोड़ी ओके डिवाइड कर लो इनू 1 घंटे. फॉर एग्जाम्पल 9 o'clock पर तुसी लिसनिंग करनी है, 10 o'clock पर रीडिंग करनी है, आफ्टर दैट अराउंड 11 तुसी अपना राइटिंग टॉपिक करने हैं, 11 to 12, ठीक है, 12 o'clock तुसी स्पीकिंग करनी है. स्पीकिंग जिहड़े हुण स्टूडेंट्स घर बैठ के प्रैपरेशन कर रहे हैं वो कितना कर सकते हैं, तुसी घर बैठ के अपनी रिकॉर्डिंग्स करो, ठीक है. जिन्नियाँ ज़्यादा रिकॉर्डिंग्स करोगे, रिकॉर्डिंग करने तो बाद सुनो भी की मिसटेक्स आ रही ने, इफ़ यू कैन. जे तुसी नहीं उदा कर सकते तो थोनू कोच जरूर हायर करने पैने, दैट इज़ ऑबवियस, ठीक है. राइटिंग लई मैं थोनू हमेशा ही रिकमेंड करूँगा भी तुसी इंस्टीट्यूट्स ज्वाइन करो या तुसी ऑनलाइन कोचिंग लो, क्योंकि तुसी अपने आप नहीं चैक कर सकते, ठीक है. तो इस तो बाद जो नैक्सट पॉइंट है, दैट इज़ लिसनिंग, रीडिंग, राइटिंग एंड स्पीकिंग, थोड़ी तुसी हो जाना फ्री अराउंड
9, 10, 11, 12, 12, 12:30 ਵਜੇ ਤੱਕ ਤੁਸੀਂ ਫ੍ਰੀ ਹੋ ਜਾਣਾ, 12:30 ਵਜੇ ਤੱਕ ਟੈਨਸ਼ਨ ਮੁੱਕ ਜਾਣੀ ਹੈ ਵੀ ਅਸੀਂ ਪੜ੍ਹ ਲਈ, ਯੂ ਆਰ ਸੈਟਿਸਫਾਈਡ ਨਾਓ। ਜਦੋਂ ਤੁਸੀਂ ਸਟਾਰਟ ਕਰਨਾ ਫੁੱਲ ਫੋਕਸ ਦੇ ਨਾਲ ਕਰਨਾ, ਉਦੋਂ ਤੁਹਾਡਾ ਫੋਨ ਸਵਿੱਚ ਆਫ ਹੋਣਾ ਚਾਹੀਦਾ, ਆਲੇ ਦੁਆਲੇ ਕੋਈ ਨਹੀਂ ਹੋਣਾ ਚਾਹੀਦਾ, ਤੁਸੀਂ ਆਪਣੇ ਰੂਮ 'ਚ ਬੈਠੋ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਬੈਠੋ, ਬਟ ਉੱਥੇ ਤੁਹਾਨੂੰ ਡਿਸਟਰਬੈਂਸ ਕੋਈ ਨਹੀਂ ਹੋਣੀ ਚਾਹੀਦੀ। ਫੋਨ ਸਵਿੱਚ ਆਫ ਕਰ ਦਿਓ, ਬਸ ਆ 9 to 12 ਇੱਕ ਮਨ ਕਰਕੇ ਪੜ੍ਹ ਲਓ, ਉਸ ਤੋਂ ਬਾਅਦ ਤੁਸੀਂ ਸੈਟਿਸਫਾਈਡ ਹੋ। ਸਾਰਾ ਦਿਨ ਜੋ ਮਰਜ਼ੀ ਕਰੋ, ਭਾਵੇਂ ਜੇ ਤੁਸੀਂ ਇੱਕ ਪਾਸੇ ਤੁਸੀਂ ਸਾਰਾ ਦਿਨ ਪੜ੍ਹ ਲਓ, ਇੱਕ ਪਾਸੇ ਤੁਸੀਂ ਆਹ 3 ਘੰਟੇ ਲਾ ਲਓ, ਬਰਾਬਰ ਹੀ ਨੇ। ਕਿਉਂਕਿ ਜਦੋਂ ਤੁਸੀਂ ਕੰਸਨਟ੍ਰੇਟ ਕਰਕੇ ਫੋਕਸ ਹੋ ਕੇ ਪੜ੍ਹੋਗੇ ਤਾਂ ਉਹ ਇੱਕ ਬਰਾਬਰ ਹੋ ਜਾਣਾ। ਇਸ ਤੋਂ ਬਾਅਦ ਹੁਣ ਇਸ ਤੋਂ ਬਾਅਦ ਕਿਵੇਂ ਕਰਨਾ ਆਪਾਂ ਪ੍ਰੈਕਟਿਸ, ਠੀਕ ਹੈ? ਕਿਉਂਕਿ ਇੱਕ ਵਾਰੀ ਆਪਾਂ ਸਾਰੀਆਂ ਕਰ ਲਈਆਂ, ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਰਿਲੈਕਸ ਕਰਨਾ, ਕਿਉਂਕਿ ਇਹੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ। ਇਹੀ ਸਟੂਡੈਂਟਸ ਨਹੀਂ ਕਰਦੇ ਹੈਗੇ, ਪੜ੍ਹੀ ਜਾਂਦੇ ਨੇ ਰਿਲੈਕਸ ਕਰਨਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਮਾਇੰਡ ਫਰੈਸ਼ ਕਰਨਾ। ਕਿਉਂਕਿ ਇੱਕ ਜਗ੍ਹਾ 'ਤੇ ਆ ਕੇ ਜਦੋਂ ਮਹੀਨਾ ਤੁਸੀਂ ਲਾ ਲੈਂਦੇ ਹੋ ਆਇਲਸ ਦੇ ਵਿੱਚ, ਤੁਹਾਡਾ ਮਾਇੰਡ ਹੋ ਜਾਣਾ ਬਲੌਕ, ਫਿਰ ਤੁਹਾਡਾ ਬੈਂਡ ਸਕੋਰ ਡਾਊਨ ਆਉਣ ਲੱਗ ਜਾਂਦਾ। ਤੁਸੀਂ ਬਹੁਤ ਸਾਰੇ ਸਟੂਡੈਂਟਸ ਨੇ ਨੋਟ ਵੀ ਕਰਿਆ ਹੋਣਾ ਵੀ ਤੁਸੀਂ ਸਟਾਰਟਿੰਗ ਦੇ ਵਿੱਚ 6.5 ਲੈ ਰਹੇ ਸੀਗੇ, ਇੱਕ ਮਹੀਨੇ ਬਾਅਦ ਤੁਸੀਂ ਡਾਊਨ ਆ ਗਏ। ਉਹ ਤਾਂ ਹੁੰਦਾ ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸਟੱਡੀ ਕਰ ਰਹੇ ਹੋ, ਤੁਹਾਡਾ ਮਾਇੰਡ ਹੋ ਗਿਆ ਬਲੌਕ, ਟੈਨਸ਼ਨ ਹੋ ਗਈ ਵੀ ਹਾਂ ਵੱਧ ਨਹੀਂ ਰਹੇ, ਵਧਣਗੇ ਤਾਂ ਜੇ ਮਾਇੰਡ ਫਰੈਸ਼ ਰੱਖੋਗੇ। ਸੋ ਮਾਇੰਡ ਫਰੈਸ਼ ਰੱਖਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਹਦੇ ਲਈ ਤੁਸੀਂ ਯੂਟਿਊਬ 'ਤੇ ਜਿਹੜੀਆਂ ਵੀ ਤੁਹਾਨੂੰ ਚੀਜ਼ ਵਧੀਆ ਲੱਗਦੀ ਆ ਉਹ ਤੁਸੀਂ ਦੇਖੋ, ਬਟ ਹੁਣੀ ਇੰਗਲਿਸ਼ ਚਾਹੀਦੀ ਆ। ਚਾਹੇ ਤੁਸੀਂ ਫੂਡ ਵਲੌਗਸ ਦੇਖ ਲਓ, ਚਾਹੇ ਤੁਸੀਂ ਮਕੈਨੀਕਲ ਦੇ ਨਾਲ ਰਿਲੇਟਡ ਹੋ, ਚਾਹੇ ਫਿਲਮ ਦੇਖ ਲਓ, ਜੋ ਵੀ ਦੇਖਣਾ ਤੁਸੀਂ 3 ਘੰਟੇ ਲਾ ਲਓ ਭਾਵੇਂ, ਬਟ ਹੋਣਾ ਇੰਗਲਿਸ਼ 'ਚ ਚਾਹੀਦਾ। ਜਿਹੜੀ ਵੀ ਚੀਜ਼ 'ਚ ਤੁਹਾਨੂੰ ਇੰਟਰਸਟ ਮਿਲਦਾ ਤੁਸੀਂ ਉਹ ਦੇਖ ਲਓ, ਬਟ ਉਹਦੇ ਵਿੱਚ ਗੱਲਬਾਤ ਹੋਣੀ ਚਾਹੀਦੀ ਹੈ ਅਤੇ ਉਹ ਇੰਗਲਿਸ਼ 'ਚ ਹੋਵੇ। ਨਾਓ ਹੁਣ ਆਪਾਂ ਆਉਂਦੇ ਹਾਂ ਜੀ 2nd ਟੋਪਿਕ, ਜਿਹੜੇ ਕਿ ਇੰਸਟੀਟਿਊਟਸ ਦੇ ਵਿੱਚ ਪੜ੍ਹਦੇ ਆ ਉਹਨਾਂ ਨੂੰ ਕਿਵੇਂ ਪ੍ਰੈਪਰੇਸ਼ਨ ਕਰਨੀ ਚਾਹੀਦੀ ਆ। ਸੋ ਗਾਇਜ਼, ਤੁਹਾਡੇ ਬੇਸਿਕਲੀ ਜਿਹੜੇ ਇੰਸਟੀਟਿਊਟ ਆ 9:00 ਸਟਾਰਟ ਹੁੰਦੇ ਆ, 9:00 ਤੁਸੀਂ ਉੱਥੇ ਲਿਸਨਿੰਗ, ਰੀਡਿੰਗ ਐਂਡ ਰਾਈਟਿੰਗ ਕਰਦੇ ਹੋ ਐਂਡ ਸਪੀਕਿੰਗ ਕਰ ਲੈਂਦੇ ਹੋ। ਘਰ ਆ ਕੇ ਤੁਸੀਂ ਕੀ ਕਰਨਾ, ਘਰ ਆ ਕੇ ਤੁਸੀਂ ਬੇਸਿਕਲੀ ਆ ਕੇ ਤੁਸੀਂ ਹੋਰ ਰੀਡਿੰਗ ਲਿਸਨਿੰਗ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਇੱਕ ਲਿਸਨਿੰਗ ਰੀਡਿੰਗ ਇੰਸਟੀਟਿਊਟ ਦੇ ਵਿੱਚ ਕਰ ਰਹੇ ਹੋ ਤਾਂ ਇੱਕ ਲਿਸਨਿੰਗ ਆ ਕੇ ਘਰੇ ਕਰੋ, ਇੱਕ ਪੈਸੇਜ, ਰੀਡਿੰਗ ਪੂਰੀ ਨਹੀਂ, ਇੱਕ ਪੈਸੇਜ ਕਰੋ, ਠੀਕ ਹੈ? ਇੱਕ ਲਿਸਨਿੰਗ ਕਰ ਲਓ ਦੁਬਾਰਾ, ਜਾਂ ਲਿਸਨਿੰਗ ਕਰਨ ਦੀ ਵੀ ਨਹੀਂ ਲੋੜ ਹੈਗੀ, ਇਕੱਲਾ ਇੱਕ ਰੀਡਿੰਗ ਕਰ ਲਓ, ਠੀਕ ਹੈ? ਉਸ ਤੋਂ ਬਾਅਦ ਤੁਹਾਨੂੰ ਦੋਨਾਂ ਲਈ ਕੰਬਾਈਂਡ ਆ, ਜਿਹੜੇ ਘਰੇ ਪੜ੍ਹ ਰਹੇ ਆ ਅਤੇ ਦੋਨਾਂ ਜਿਹੜੇ ਇੰਸਟੀਟਿਊਟਸ ਦੇ ਵਿੱਚ ਜਾ ਰਹੇ ਆ। ਉਸ ਤੋਂ ਬਾਅਦ ਤੁਸੀਂ ਰੀਡਿੰਗ ਲਓ, ਸਿਰਫ ਜਿਹੜੇ ਐਸੇ ਹੁੰਦੇ ਆ ਉਹਨਾਂ ਦੀ ਰੀਡਿੰਗ ਲਓ, ਕਿਉਂਕਿ ਜਿੰਨਾ ਮਰਜ਼ੀ ਤੁਸੀਂ ਸੈਂਟੈਂਸ ਬਣਾਉਣੇ ਸਿੱਖ ਲਓ, ਜਦ ਤੱਕ ਤੁਹਾਨੂੰ ਆਈਡੀਆਜ਼ ਨਹੀਂ ਹੈਗੇ ਵੀ ਅਸੀਂ ਲਿਖਣਾ ਕੀ ਆ, ਤੁਸੀਂ ਜਿੰਨੇ ਮਰਜ਼ੀ ਵਧੀਆ ਸਕਿੱਲਡ ਰਾਈਟਰ ਹੋ ਤੁਸੀਂ ਲਿਖ ਨਹੀਂ ਸਕਦੇ, ਜਦ ਤੱਕ ਤੁਹਾਨੂੰ ਪਤਾ ਹੀ ਨਹੀਂ ਵੀ ਟੋਪਿਕ ਹੈ ਕੀ, ਕਿਸ ਚੀਜ਼ ਬਾਰੇ ਆ ਅਤੇ ਇਹਦੇ ਵਿੱਚ ਅਸੀਂ ਕੀ ਲਿਖ ਸਕਦੇ ਹਾਂ, ਠੀਕ ਹੈ? ਸੋ ਤੁਸੀਂ ਜਦੋਂ ਇੱਕ ਵਾਰੀ ਸਾਰੀਆਂ ਚੀਜ਼ਾਂ ਕੰਪਲੀਟ ਕਰ ਰਹੀਆਂ, ਚਾਰੋਂ ਮੋਡਿਊਲ ਤੁਸੀਂ ਪੜ੍ਹ ਲਏ, ਸੈਟਿਸਫਾਈਡ ਹੋ ਗਏ ਵੀ ਹਾਂ ਮੈਂ ਕਰ ਲਿਆ, ਠੀਕ ਹੈ? ਚਾਹੇ ਬੈਂਡ ਘੱਟ ਆਉਣ, ਸਕੋਰ ਘੱਟ ਆਉਣ, ਚਾਹੇ ਵੱਧ ਆਉਣ, ਦੂਰੀ ਵਾਰੀ ਉਹਨੂੰ ਰਿਪੀਟ ਨਹੀਂ ਕਰਨਾ ਆਪਣਾ ਇਸ ਤੋਂ ਬਾਅਦ। ਨਾਓ ਇਸ ਤੋਂ ਬਾਅਦ ਤੁਸੀਂ ਸਿਰਫ ਕਰਨੀ ਆ ਰੀਡਿੰਗ, ਜਿੰਨੀ ਜ਼ਿਆਦਾ ਰੀਡਿੰਗ ਕਰ ਲਓਗੇ, ਐਸੇਜ਼ ਰੀਡ ਕਰ ਲਓ, ਚਾਹੇ ਗੂਗਲ ਤੋਂ ਦੇਖ ਲਓ, ਚਾਹੇ ਜਿਹੜੇ ਵੀ ਤੁਹਾਨੂੰ ਤੁਹਾਡੇ ਕੋਲ ਰਿਸੋਰਸਿਸ ਹੈਗੇ ਆ ਉੱਥੋਂ ਰੀਡ ਕਰ ਲਓ, ਸਿਰਫ ਜਸਟ ਰੀਡਿੰਗ ਕਰਨੀ ਆ, ਗੋ ਥਰੂ ਹੋਣਾ, ਬਟ ਉਹ ਬਹੁਤ ਕੇਅਰਫੁਲੀ, ਧਿਆਨ ਨਾਲ, ਵੀ ਅਸੀਂ ਕੋਈ ਚੀਜ਼ ਮਿਸ ਨਹੀਂ ਕਰਨੀ। ਬੇਸਿਕਲੀ ਆਪਾਂ ਰੀਡ ਕੀ ਕਰਦੇ ਪਏ ਹਾਂ, ਆਪਾਂ ਆਈਡੀਆਜ਼ ਦੇਖਦੇ ਪਏ ਹਾਂ, ਆਪਾਂ ਵੋਕੈਬਲਰੀ ਦੇਖਦੇ ਪਏ ਹਾਂ, ਐਂਡ ਦ ਵੇ ਦ ਪੀਪਲ ਰਾਈਟ, ਵੀ ਉਹ ਕਿੱਦਾਂ ਲਿਖਦੇ ਆ, ਕੀ ਫੋਰਮੇਸ਼ਨ ਯੂਜ਼ ਕਰਦੇ ਪਏ ਆ, ਕਿੱਦਾਂ ਆਪਣੇ ਆਈਡੀਆਜ਼ ਨੂੰ ਔਰਗੇਨਾਈਜ਼ ਕਰਦੇ ਆ, ਲਿੰਕ ਕਿਵੇਂ ਕਰਦੇ ਪਏ ਆਈਡੀਆਜ਼ ਨੂੰ, ਇਹ ਚੀਜ਼ਾਂ ਆਪਣਾ ਦੇਖਣੀਆਂ ਨੇ। ਇਹਦੇ ਨਾਲ ਤੁਹਾਡੇ ਜਿਹੜੇ ਸਕੋਰ ਆ ਉਹ ਓਬਵੀਅਸਲੀ ਬੂਸਟ ਹੋਣਗੇ ਹੀ ਹੋਣਗੇ। ਇੱਕ ਦਿਨ ਦੇਖੋ, 2 ਦਿਨ ਦੇਖੋ, 3 ਦਿਨ, ਕੁਛ ਨਹੀਂ ਸਮਝ ਲੱਗਣਾ, 4th ਦਿਨ, 5th ਦਿਨ ਬਹੁਤ ਸਾਰੇ ਐਸੇ ਵਰਡਸ ਤੁਹਾਡੇ ਮਾਇੰਡ ਦੇ ਵਿੱਚ ਆਪਣੇ ਆਪ ਆਟੋਮੈਟਿਕਲੀ ਆਉਣ ਲੱਗ ਜਾਣਗੇ ਵੀ ਹਾਂ ਆਹ ਮੈਂ ਪੜ੍ਹਿਆ ਸੀਗਾ, ਅਤੇ ਉਹ ਤੁਸੀਂ ਯੂਜ਼ ਕਰਨ ਲੱਗ ਜਾਓਗੇ, ਠੀਕ ਆ? ਸੋ ਇਸ ਤੋਂ ਇਲਾਵਾ ਜਿਹੜਾ ਮੇਨ ਪੁਆਇੰਟ ਆ ਉਹ ਇਹ ਹੈ ਵੀ ਕੰਸਨਟ੍ਰੇਸ਼ਨ ਤੁਹਾਡੀ ਹੋਣੀ ਚਾਹੀਦੀ ਆ, ਫੋਕਸ ਰਹੋ। ਸਿਰਫ 1 ਮਹੀਨਾ ਲਾਉਣਾ, 1 ਮਹੀਨੇ ਤੋਂ ਜ਼ਿਆਦਾ ਲਾਉਣ ਦੀ ਲੋੜ ਨਹੀਂ। 30 ਦਿਨ ਤੁਸੀਂ ਪੂਰੇ ਫੋਕਸਡ ਮਾਇੰਡ ਦੇ ਨਾਲ, ਆਸੇ ਪਾਸੇ ਕੁਛ ਨਹੀਂ, ਕਿਤੇ ਵੀ ਸਵੇਰੇ 9 to 12 ਪੜ੍ਹ ਲਓ ਧਿਆਨ ਨਾਲ, ਉਸ ਤੋਂ ਬਾਅਦ ਜਿੱਥੇ ਮਰਜ਼ੀ ਜਾਓ, ਕੋਈ ਪਰਵਾਹ ਨਹੀਂ ਹੈਗੀ, ਠੀਕ ਹੈ? ਕਿਉਂਕਿ ਤੁਸੀਂ ਵੀ ਸੈਟਿਸਫਾਈਡ ਹੋਣਾ, ਤੁਹਾਡੇ ਪੇਰੈਂਟਸ ਨੇ ਵੀ ਸੈਟਿਸਫਾਈਡ ਹੋਣਾ ਵੀ ਹਾਂ ਜਵਾਕ ਪੜ੍ਹ ਲਿਆ, ਉਸ ਤੋਂ ਬਾਅਦ ਜੋ ਮਰਜ਼ੀ ਕਰੋ, ਤੁਸੀਂ ਨਾਲੇ ਰਿਲੈਕਸ ਰਹੋਗੇ ਅੰਦਰੋਂ, ਨਾਲੇ ਫੀਲ, ਨਾਲੇ ਤੁਸੀਂ ਪੜ੍ਹ ਚੁੱਕੇ, ਤੁਹਾਡੇ ਬੈਂਡ ਵੀ ਵਧੀਆ ਆਉਣਗੇ। ਸੋ ਆਈ ਹੋਪ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ। ਗਾਇਜ਼, ਜੇ ਵਧੀਆ ਲੱਗੀ ਆ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ, ਅਤੇ ਮੈਨੂੰ ਫੀਡਬੈਕ ਦਿਓ ਵੀ ਆਪਾਂ ਨੈਕਸਟ ਵੀਡੀਓ ਕਿਸ ਚੀਜ਼ 'ਤੇ ਬਣਾਈਏ, ਤੁਹਾਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ ਜਿਹੜੀਆਂ ਕਿ ਤੁਸੀਂ ਫੇਸ ਕਰਦੇ ਹੋ ਆਇਲਸ ਦੇ ਵਿੱਚ, ਇਹ ਜ਼ਰੂਰ ਮੈਨੂੰ ਦੱਸਿਓ। ਥੈਂਕ ਯੂ ਫੋਰ ਵਾਚਿੰਗ।